ਤੇ ਜਿਹੜਾ ਮੈਂ ਐਗਜ਼ੌਸਟ ਆਪਣੇ ਸਕੂਟਰ ਲਈ ਸਿਲੈਕਟ ਕੀਤਾ ਆ, ਪਹਿਲਾਂ ਉਹਦੀ ਸਾਊਂਡ ਸੁਣ ਲਓ ਅਤੇ ਫਿਰ ਮੈਨੂੰ ਦੱਸਿਓ ਕਿੱਦਾਂ ਦਾ ਲੱਗਿਆ। ਜੇ ਤੁਸੀਂ ਵੀ ਬਾਏ ਕਰਨਾ ਹੈ ਤਾਂ ਵੀਡੀਓ ਨੂੰ ਜ਼ਰੂਰ ਪੂਰਾ ਦੇਖਿਓ, ਠੀਕ ਆ। ਅਤੇ ਸਟਾਰਟ ਕਰਦੇ ਹਾਂ ਵੀਡੀਓ ਨੂੰ। ਸਾਊਂਡ ਪੂਰਾ ਸੁਣ ਚੁੱਕੇ ਹਾਂ ਤੁਸੀਂ। ਅਤੇ ਜੇ ਤੁਸੀਂ ਇਹ ਬਾਏ ਕਰਨਾ ਆ, ਐਗਜ਼ੌਸਟ ਇਹ ਮਫਲਰ ਹੁੰਦਾ ਆ ਜਿਹੜਾ ਤੁਸੀਂ ਫੋਟੋ ਦੇ ਵਿੱਚ ਦੇਖ ਪਾ ਰਹੇ ਆ। ਕਾਫੀ ਤਰ੍ਹਾਂ ਦੇ ਮਫਲਰ ਹੁੰਦੇ ਆ, ਇਹ ਅਲੱਗ ਅਲੱਗ ਸਾਊਂਡ ਪ੍ਰੋਡਿਊਸ ਕਰਦੇ ਆ, ਮਤਲਬ ਕੱਢਦੇ ਆ ਆਵਾਜ਼ ਅਲੱਗ ਅਲੱਗ। ਅਤੇ ਇਹ 'ਚ ਕਲਰ ਕੋਂਬੀਨੇਸ਼ਨ, ਮਤਲਬ ਜੇ ਤੁਸੀਂ ਕਰਾਉਣਾ ਹੋਵੇ ਕਲਰ ਆਪ ਕਰਾ ਸਕਦੇ ਆ। ਬਟ ਤੁਹਾਨੂੰ ਕਾਫੀ ਤਰ੍ਹਾਂ ਦੇ ਐਗਜ਼ੌਸਟ ਮਿਲ ਜਾਂਦੇ ਆ। ਵਟਸਐਪ ਨੰਬਰ ਮੈਂ ਬਾਈ ਦਾ ਜਿਹੜਾ ਆ ਲਿੰਕ ਵਟਸਐਪ ਨੰਬਰ ਹੀ ਦੇ ਦੂੰਗਾ, ਤੁਸੀਂ ਨੰਬਰ ਸੇਵ ਕਰਕੇ ਅਤੇ ਵਟਸਐਪ 'ਤੇ ਗੱਲ ਕਰ ਸਕਦੇ ਬਾਈ ਨਾਲ। ਅਤੇ ਇਹ ਪੂਰੇ ਜਿੰਨੇ ਵੀ ਐਗਜ਼ੌਸਟ ਦੇਖ ਰਹੇ ਆ ਭਾਜੀ ਕੋਲ ਹੈਗੇ ਆ। ਅਤੇ ਬਾਕੀ ਸੀਸੀ ਦੇ ਬਾਈਕ ਦੀ ਸੀਸੀ ਦੇ ਹਿਸਾਬ ਨਾਲ ਤੁਹਾਨੂੰ ਭਾਈ ਐਗਜ਼ੌਸਟ ਦੱਸ ਦੂਗੇ। ਅਤੇ ਮੈਂ ਆਪਣੇ ਸਕੂਟਰ ਲਈ ਜਿਹੜਾ ਬੈਂਡ ਪਾਈਪ ਚੂਜ਼ ਕੀਤਾ ਆ ਉਹ ਇਹ ਆ, ਅਤੇ ਕਾਫੀ ਮਹਿੰਗਾ ਆ, 2000 ਰੁਪਏ ਦਾ। ਬਾਕੀ ਮੈਂ ਤੁਹਾਨੂੰ ਔਫਲਾਈਨ ਮਾਰਕੀਟ 'ਚ ਵੀ ਜਾਊਂਗਾ, ਜਦੋਂ ਔਫਲਾਈਨ ਮਤਲਬ ਹੈ ਨਾ ਕਿਤੋਂ ਬਾਹਰੋਂ ਮਿਲ ਜਾਵੇ ਤਾਂ ਵਧੀਆ ਹੈ। ਅਤੇ ਆਹ ਮਫਲਰ ਮੈਂ ਸਿਲੈਕਟ ਕੀਤਾ 2 ਸਟੋਕ ਇੰਜਨ ਦੇ ਲਈ, ਬਹੁਤ ਹੀ ਵਧੀਆ ਆ। ਅਤੇ ਇੱਕ ਬਾਈ ਨੇ ਆਪਣੇ ਵਾਂਗੂ ਸਾਈਕਲ ਤਿਆਰ ਕੀਤਾ ਆ। ਅਤੇ ਬਈ ਇੰਸਟਾਗ੍ਰਾਮ ਦੀ ID ਦੇਖ ਲਓ ਉੱਪਰ, ਅਤੇ ਜ਼ਰੂਰ ਜਾ ਕੇ ਲਾਈਕ ਕਰ ਦਿਓ। ਅਤੇ ਮੇਰੀ ਇੰਸਟਾਗ੍ਰਾਮ ਦੀ ID ਡਿਸਕ੍ਰਿਪਸ਼ਨ 'ਚ ਲਿੰਕ ਦਿੱਤਾ ਹੋਇਆ। ਸੋ ਟਿਲ ਦੈਨ ਕੀਪ ਵਾਚਿੰਗ।